अस्सलामुअलैकुम जी। अज ठेकेदार साहब कह रहे थे जी छत का समान ले गए, तो हूँ अस चले छत का समान लैन। बंदे साढ़े लगे हुए गाटर टी आर ये सारिया चीज़ा लैके आनियाँ, उत्थे भी जाके तुम दिखावे भी साढ़े इतने किस तरह का हिसाब किताब वा, दुकानदार ना सौदा किमें करीद। क्यों जी रहा ठेकेदार जी, सस्ते देंगे समान को महंगा देंगे? महंगा ही देंगे, रेट बहुत बढ़ गए है ना। तुम तो वाहवे देर हो गए, तो देख लो भी जो मैं पहले मकान बनाए थे ना उदो 1300 रुपए की इट आई थी, दिनों च ही काम चुकया। मतलब कुछ सालों के ना जो जोड़ा 70-75 साल नहीं, मतलब जिथे तक रेट उत्थे 19 साल पहुँचे उन्ना 6 महीनों डबल हो गया, डबल तो भी ज़्यादा हो गया। पहुँच चुके हैं जी टी आर गार्डर मियाँ सदीक आयरन स्टोर से मालूवाल तो आके इन्होंने इतने दुकान पाई है। इतने जनाबे वाली असं हूँ इन्होंने सौदा करते हैं सुपर जमाल दे को टी आर गार्डर साढ़े पाकिस्तान सब तो बेहतरीन जी है ना, वह सुपर जमाल का ही क्वालिटी गिनी जाती है। अच्छा मैं गल की सी इन्होंने लेंडर 4-4 फुट 5-5 फुट तां चक्या, वो आ देखो इन्होंने जैक ला के जैक तो हुण कढ लिया इन्होंने, लेकिन तुहानू दिखाने आ जिहड़ा इन्होंने आ देखो आ जिहड़ा ना लेंटर इन्हू तां चक्या जैक ला के, वह उपर अगर निशान तुहानू नज़र आ रहा उत्थे जैक लाए थे, वो किस तरह मेरे ख्याल बह गए या खिच तान हो गए होने खुभ गए होने ना उत्थे। ओ देखो साइड पर यह जी सुपर जमाल होलसेल डीलर आ, इन्हां दे रेट भी कहते साढ़े पक्के ही है, ये आप शेयर करा सारी मालूमात। एना का कंडा आ, गार्डर लगे आ टीयर सरी आ, ए बनाए बने बनाए इन्हों के जोड़े वो बीम बूम भरते होंगे आ सारा कुछ ठीक है जी। आ सरी आ मोटा आ छापर छूपर भी लोग पा लेंगे आ पेंट आ, बाकी असं बंदे गलबात करते तो खाने हैं। कैलकुलेटर मार दे हूँ पता नहीं की करे, अभी तो फरमायशा लिख रहे हैं। साडे ठेकेदार साहब आ जी माशाल्लाह वहीद मुराद साहब, ये लगा 180 रुपये 270 रेट लाए मियां साहब, जरा बोल के दस दियो ताकि पता लग जाए। जनाब 4 गाडर 14 फुटे है, अच्छा 1 गाडर 15 फुट है 3 किलो वाले, 9 फुटे 2 गाडर 2 किलो वाले, टीयर टोटल जड़ा है 700 ग्राम वाला 180 रुपये फुट सुपर जमाल का, जड़ा है वा गाडर वो 270 रुपये के जी आ, फुटा ना लाओ या के जी ना लाओ जिदा तुहाडा दिल करे तुसीं लैके जा सकते, इस कोई बंदिश नहीं है। तुहाडा पिछोकड़ की है इंडिया का? पता नहीं, ये नहीं पता। मैं साहब इहदा गुरदासपुर जिला, गुरदासपुर जिला, गुरदासपुर क्योंकि दारापुरी सानू कहिंदे आ, दादे दस जांदे सी गुरदासपुर दे, दारापुर फिर पिंड होना, दारापुर पिंड सी ते करो फिर रहता कोई रहता ही रहता ही टैल तुहानू 12000 रुपया लाई। अच्छा ओ तो दसी भी इन्हें दी पहुंच कर देंगे जनाब तुहानू उत्थे पहुंच। अच्छा 12000 रुपए नो अगे पहुंच तो बगैर सी, अगे ने पहुंच तो बगैर सी, पहुंच तुहानू एक कर देंगे उत्थे ट्राली दवाएगी, अगर ट्राली जांदी फिर ट्रैक्टर लवा देंगे, ट्राली ते जांदी है इंशाल्लाह ट्राली ते लवा देंगे। ते इन्हां विच भी कोई करो ना, चलो हुण मिस्त्री साहब भी पुराने बंदे आ ਮਿਰਜ਼ਾ ਸਾਹਿਬ ਇਹਨਾਂ ਦੇ ਵੀ ਆਣ ਦਾ ਕੋ ਥੋੜਾ ਜਿਹਾ ਕੀ ਤੁਸੀਂ ਅੱਗੇ ਕਹਿੰਦੇ ਸੀ ਪੁਰਾਣੇ ਉਹ ਬਈ ਤੁਮਰਾ ਠੇਕੇਦਾਰੀਆ ਤੈਨੂੰ ਪਤਾ ਜੋ ਮਰਜ਼ੀ ਕਰੀਏ ਫਿਰ ਕੀ ਹੋਇਆ ਇਹ ਠੇਕੇਦਾਰ ਕੀ ਗੱਲ ਹੋ ਗਈ? ਅਸਲ ਜਨਾ ਠੇਕੇਦਾਰ ਸਾਹਿਬ ਅਸੀਂ ਦੇਖੇ ਆ ਬਹੁਤ ਛੋਟੇ ਛੋਟੇ ਹੁੰਦੇ ਆ ਕਟਾਂਦੇ ਆ ਨਾ ਸਟਾਈਲ ਜਿਹੜੇ ਨਾ ਉਦੋਂ ਕੰਨਾਂ ਦੇ ਬਾਲ ਇੱਥੇ ਤੇ ਕਲਮਾ ਉਹ ਜਿੱਦਾਂ ਪੁਰਾਣੀਆਂ ਫਿਲਮਾਂ ਦੇ ਸ਼ਾਦ ਨਹੀਂ ਹੁੰਦਾ ਸੀ ਹੀਰੋ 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 ਸੀ ਪੂਰੇ ਸ਼ੋਖੇ ਸੀ ਉਸ ਵਕਤ ਤੇ ਕਰੋ ਯਾਰ ਕਰੋ ਰਿਆਦ ਯਾਰ सारे शहर 700
ਬਾਕੀ ਕੁਝ ਕਹੇ ਕਿੰਨੇ ਘਰ ਪਏ ਕੁਝ ਪਏ ਵੀ ਆ ਗਾਟਰ ਟੀਅਰ ਕਾਫੀ ਗਏ ਦੋ ਕਮਰਿਆਂ ਦੇ ਤਾਂ ਘਰ ਪਏ ਆ ਤੋ ਇਨਸ਼ਾਅੱਲਾ ਤਾਲਾ ਹਾਂ ਇਹ ਭਾਈ ਆ ਜੀ ਆਪਣਾ ਤਾਬੇਦਾਰ ਜੀ ਬਹੁਤ ਪੁਰਾਣਾ ਤਾਲਾ ਲਗਾ ਜੀ ਇਹਨਾਂ ਨਾਲ ਉਦੋਂ ਮੈਂ ਨਵਾਂ ਨਵਾਂ ਇਸੇ ਬੈਠਾ ਸੀ ਜਦੋਂ ਇਹਨਾਂ ਨਾਲ ਆਉਣ ਬਣਿਆ ਸੀ आप ही करना नहीं नहीं असी दा असी दा है एक बत्तर दे दो चलो तन्नू उत्थे पहुंच कर देने अच्छा माल जगह डियर एक बत्तर दे दी यानी 722 रुपए छड़े 722 ओ 5-600 किराया है कुछ हुंदा जी नहीं अच्छा इतना की हुंदा नहीं जी मैं बता दूं बहुत लंबी छोड़ छड़ती भाई जी नहीं यार असल च ना हुन 1.5 लाख दा हुंदा कुछ नहीं अच्छा एक ख्याल करया करो कि समझ नहीं आ नहीं 1.5 लाख तो बहुत किन्ने का जी आ देख लो बहुत सिमट के छोटा जा हो गया 1.5 लाख दी ता हुन वैल्यू नहीं रही पूरा अभी पौने 2 लाख दी कुछ नहीं थोड़ा ये टूटे जी ये बिल्कुल अमाउंट बहुत ज्यादा बन जाती है अमाउंट बहुत बन जाती है जी आप बनाए हो इस करके मेहरबानी अच्छा वो वजन कर दे फिर देख दे आओ जी गार्डन टियर पहुंच गए और अगे अपना रखते हैं कौड़ियां लाती हैं तो जीरू सानू अज पता लगा भी कला मजदूर नहीं रंग साज भी आ जीरू जागो वाली आ गुरदासपुर जागवा हाँ जी हाँ जी गुरदासपुर जागवा तो ये भाई अपना रंग दे भी कारीगर आ ना रंग साज भी है बाबा जी आपा हां रंग साज भी आ ये हुन कर दूं कितनी देर लगूगी लग जू सिर्फ 2 घंटे 2 घंटे जने बुरश ना नहीं रंग करना ने फोम ना करना आ फोम ना तो बस ऐ पूंजे ही लाने वाली गल हुंदी है ना नहीं जी नहीं सोना मोल होऊगा सोना मोल होऊगा अच्छा जीरू होर सुना ओ अमरूद मराद नहीं खाने ਬਾਈ ਮਰੂਤਾ ਨਾ ਭੁੱਖ ਬਹੁਤ ਲੱਗਦੀ ਆ ਆਹਾ ਕਿਉਂ ਫਿਰ ਰੋਟੀ ਥੋੜੀ ਹੁੰਦੀ ਘਰ ਦੀ ਬਾਈ ਮਹਿੰਗਾਈ ਤੇ ਅੱਗੇ ਹੀ ਬਹੁਤ ਆ ਹਾਂ ਉਹ ਅੱਗੇ ਇੱਕ ਖਾਈ ਦੀ ਹੁਣ ਤਿੰਨ ਤਿੰਨ ਖਾਈ ਦੀਆਂ ਅੱਛਾ ਭੁੱਖ ਲੱਗਦੀ ਜਾਨੀ ਮਰੂਦਾ ਨਾਲ ਜ਼ਿਆਦਾ ਫਿਰ ਭੁੱਖ ਲੱਗਦੀ ਆ ਬਾਈ ਘਰ ਦੇ ਮਰੂਦ ਖਾਣ ਹੀ ਨਹੀਂ ਦਿੰਦੇ ਹਾਂ ਕਹਿੰਦੇ ਫਿਰ ਜ਼ਿਆਦਾ ਰੋਟੀ ਖਾਊਗਾ ਫਿਰ ਇਹਦਾ ਮੇਦਾ ਨਾ ਕਿਤੇ ਠੀਕ ਹੋ ਜਵੇ ਹਾਂ ਬਾਈ ਮਹਿੰਗਾਈ ਬਹੁਤ ਆ ਆਟਾ ਕਈ 5000 ਰੁਪਏ ਹੋ ਗਿਆ ਸਹੀ ਗੱਲ ਆ ਗੱਲ ਤਾਂ ਸੱਚੀ ਮਾੜੇ ਬੰਦੇ ਦਾ ਰੱਜ ਵੀ ਰੋਟੀ ਖਾਣੀ ਵੀ ਔਖੀ ਹੋ ਗਈ ਅੱਜ ਕੱਲ ਮੇਦਾ ਖਰਾਬ ਹੀ ਚੰਗਾ ਜੀ ਅੱਜ ਕੱਲ ਮੇਦਾ ਖਰਾਬ ਹੀ ਚੰਗਾ ਜੀ ਬਿਲਾ ਤੇਰਾ ਠੀਕ ਆ ਕਿ ਤੇਰਾ ਵੀ ਖਰਾਬ ਹੀ ਆ ਸਹੀ ਆਪਣਾ ਕਿੰਨੀਆਂ ਪੀੜ ਜਾਣਾ ਤਿੰਨ ਇੱਕ ਟਾਈਮ ਦੀਆਂ ਤਿੰਨ ਹਾਂਜੀ ਤੇ ਜੇ ਤਿੰਨਾਂ ਟਾਈਮਾਂ ਦੀਆਂ ਫਿਰ 6-9 ਹਨਾ ਆ ਵੀ ਦੁਪਹਿਰ ਨੂੰ 6 ਤੇ ਰਾਤ ਨੂੰ 9 ਬਣ ਜਾਂਦੀਆਂ ਮਾਸ਼ਾਅੱਲਾ ਫਿਰ ਤਾਂ ਠੀਕ ਆ ਤੂੰ ਹੈ ਬੰਡ ਜਾ ਕੇ ਵੀ ਇੰਨੀਆਂ ਖਾਣਾ ਜਾਂ ਬੰਡ ਜਾ ਕੇ ਥੋੜਾ ਹੱਥ ਥੋੜਾ ਰੱਖਦਾ ਬੰਡ ਜਾ ਕੇ ਵੀ ਇੰਨੀਆਂ ਇੰਨੀਆਂ ਜ਼ਿਆਦਾ ਖਾਂਦਾ ਹੋਣਾ ਨਵਾਂ ਨਾ ਹਾਂ ਬੰਡ ਵਾਲੇ ਕਹਿੰਦੇ ਤਾਂ ਹੁਣੇ ਵੀ ਨਿਕਾ ਜਾ ਮੁੰਡਾ ਆ ਵੀ ਰੋਟੀਆਂ 9-9 ਖਾ ਜਾਂਦਾ ਹੈ ਚਲੋ ਖੈਰ ਜਿੰਨੀ ਭੁੱਖ ਆ ਉਨੀ ਖਾਣੀ ਕਿਹੜਾ ਉੱਥੇ ਤੂੰ ਢਿੱਡ ਨਾ ਬੰਨ ਲਈਦੀਆਂ ਆ ਜਾਂਦਾ ਪਾਣੀ ਆ ਜਾਂਦਾ ਸਾਦਾ ਹਮ ਹੋ ਗਿਆ ਇਹਦੇ ਚ ਚਲੋ ਬਿਲਿਆ ਸਾਦਾ ਵੀ ਭਰ ਲਿਆ ਕੂਲਰ ਜਾ ਠੰਡਾ ਆ ਡੋਗਰ ਆ ਜੀ ਸਾਡੇ ਇਹ ਕੋਈ ਵੀ ਟਾਈਮ ਖਿਜਾਉਂਦੇ ਨਹੀਂ ਹੈਗੇ ਜਿਹੜੀ ਸ਼ਾਇਦ ਹੁੰਦੀ ਨਾ ਫਟਾਫਟ ਆਰਡਰ ਕਰ ਦਿੰਦੇ ਆ ਮੋਗੀ ਤਾਂ ਲੈ ਆਓ ਹੁਣ ਠੰਡਾ ਪਾਣੀ ਕੂਲਰ ਭਰਾ ਕੇ ਲਿਆ ਗਿਆ ਸ਼ਿਕੰਜਮੀ ਨਾਲ ਹੀ ਬਣਦੀ ਹੈ ਵੀ ਸ਼ਿਕੰਜਮੀ ਇਹਨਾਂ ਨੂੰ ਪਿਲਾਉਣੇ ਆ ਵਾਹ ਜੀ ਲਓ ਜੀ ਮੁੰਡੇ ਨੇ ਕੰਮ ਕਰਦਾ ਸ਼ੁਰੂ ਕਾਲਾ ਰੰਗ ਕਹਿੰਦੇ ਇਹਦੇ ਤੇ ਮੱਖੀ ਮੁੱਖੀ ਬੈਠੀ ਵੀ ਜਿਹੜੀ ਨਾ ਉਹ ਦਿਖੂਗੀ ਨਹੀਂ ਉਦਾਂ ਤਾਂ ਖੈਰ ਵਿੱਚ ਹੀ ਆ ਜਾਣਾ ਉੱਪਰ ਸੀਲਿੰਗ ਕਰਾ ਦੇਣੀ ਆ ਅਤੇ ਇਹ ਕੋਈ ਨਹੀਂ ਹੈਗਾ ਪਰ ਇਹ ਫਿਰ ਵੀ ਮੱਖੀ ਦਾ ਅਗਰ ਕੋਈ ਬਹਿਣ ਹੋ ਵੀ ਜਾਵੇ ਨਾ ਫਿਰ ਨਜ਼ਰ ਨਹੀਂ ਆਊਗਾ ਵਾਹ ਜੀ ਵਾਹ ਚਲੋ ਜੀ ਜੀਰੂ ਨੇ ਕਿੱਡਾ ਸਫਾਈ ਨਾਲ ਰੰਗ ਕੀਤਾ ਬਿਲਕੁਲ ਇੱਦਾਂ ਹੀ ਲੱਗਦਾ ਵੀ ਜਿੱਦਾਂ ਮਸ਼ੀਨ ਨਾਲ ਕੀਤਾ ਹੁੰਦਾ ਤੇ ਮੇਰੇ ਯਾਰ ਚੰਨੀ ਨੂੰ ਭੇਜ ਦੇ ਜੀ ਹਾਂ ਚੰਨੀ ਨੂੰ ਭੇਜ ਦੇਣਾ ਜੀ ਜੀਰੂ ਲੱਗਾ ਨਹੀਂ ਪੂਰਾ ਜੀ ਜੀ ਸਨ ਰੰਗ ਕਰਦੇ ਆ ਜੀ ਮਸ਼ੀਨ ਨਾਲੋਂ ਵੀ ਜ਼ਿਆਦਾ ਪਿਆਰਾ ਨਹੀਂ ਉਹ ਤਾਂ ਲੱਗਦਾ ਸਾਹਮਣੇ ਨਜ਼ਰ ਵੀ ਆ ਦੇਖ ਇਹਦੇ ਹੱਥ 'ਚ ਸਫਾਈ ਬੜੀ ਆ ਸਫਾਈ ਦਾ ਬਹੁਤ ਆ ਗੱਲ ਆ ਗਈ ਇਦਾਂ ਕਿ ਮੈਂ ਨਾ ਠੇਕਦਾਰ ਨਾਲ ਅੱਗੇ ਤਾਂ ਜੇਬ ਕਤਰਿਆਂ ਦੇ ਹੱਥ 'ਚ ਸਫਾਈ ਹੁੰਦੀ ਸੀ ਪਰ ਇਹਦੇ ਵੀ ਨਹੀਂ ਉਹਨਾਂ ਨੂੰ ਵੀ ਘਟ ਗਿਆ ਜੀ ਉਹਨਾਂ ਨੂੰ ਵੀ ਘਟ ਗਿਆ ਮੈਂ ਠੇਕਦਾਰ ਨੂੰ ਕਹਿੰਦਾ ਸੀ ਮੈਨੂੰ ਨਾ 1000 ਰੁਪਏ ਦੇ ਦੇ ਤੇ ਮੈਂ ਸਾਰੇ ਰੰਗ ਕਰ ਦਿੰਦਾ ਅੱਛਾ ਉਹ ਨਜ਼ੀਰ ਆਈ ਕਹਿੰਦਾ ਭਾਈ ਤੁਸੀਂ ਮੈਨੂੰ 500 ਦਿਓ ਤੇ ਮੈਂ ਕਰ ਦਿਆਂਗਾ ਨਜ਼ੀਰ ਜ਼ਿਆਦਾ ਜ਼ਰੂਰਤਮੰਦ ਲੱਗਦਾ ਹੈ ਇਹਨੇ ਰੋਜ਼ ਜਿਲਾ ਤੇ ਮਾਰ ਦਿੰਦਾ ਹਾਂ ਕੋਈ ਨਹੀਂ ਲੇਕਿਨ ਤੁਹਾਡੇ ਕੋਲ ਇਦਾਂ ਦੀ ਸਫਾਈ ਨਹੀਂ ਸੀ ਨਹੀਂ ਤੁਹਾਡੇ ਕੋਲ ਤੁਸੀਂ ਪੁੰਜੇ ਲਾਣੇ ਸੀ ਮੈਨੂੰ ਪਤਾ ਬਾਜਿਆ ਤੁਸੀਂ ਨਾ ਕਿਤੇ ਨਾ ਕਿਤੇ ਪੁੰਜੇ ਲਾ ਜਾਣੇ ਸੀ ਪਰ ਇਹਨੇ ਪੁੰਜਾ ਨਹੀਂ ਲਾਇਆ ਨੇ ਬਹੁਤ ਵਧੀਆ ਰੰਗ ਕੀਤਾ ਕਿੰਨੀ ਸਫਾਈ ਆ ਲੈਂਦੇ ਚੜ੍ਹਦੇ ਪੰਜਾਬ 'ਚ ਜੀਰੇ ਦੀ ਬੱਲੇ ਬੱਲੇ ਹੋ ਗਈ ਆ ਲੋਕ ਜਾਣਨ ਲੱਗ ਪਏ ਵੀ ਜੀਰਾ ਵੀ 372 ਬੁਝਿਆਂ ਵਾਲੀ ਦੇ ਵਿੱਚੋਂ ਜਾਗਵਾਲ ਪਿੰਡ 'ਚ ਉੱਠ ਕੇ ਗਏ ਇਹਦੇ ਬੜੇ ਇਹ ਨਾਲੇ ਮੈਂ ਬਾਈ ਚੰਨੀ ਦਾ ਯਾਰ ਆ ਬਾਈ ਚੰਨੀ ਆਪਣਾ ਬੇਲੀ ਵੀ ਆ ਹਾਂ ਚੰਨੀ ਬਾਈ ਚੰਨੀ ਦੇ ਸਿਰ ਮੂੰਹ ਨੂੰ ਆ ਕੰਮ ਹੋ ਰਿਹਾ ਹਾਂ ਰੈਦ ਵੀ ਕਰਦੀ ਬਾਈ ਚੰਨੀ ਦੇ ਮੂੰਹ ਨੂੰ ਕਿੰਨੇ ਕਿਦਾਂ ਹੋਈ ਬਾਈ ਇਹਨੇ ਹਰੇ ਮਕਾਏ ਕੋਈ ਨਹੀਂ ਜਿੰਨਾ ਤੂੰ ਦਿਲ ਕਰੂ ਦੇ ਦੇਂਗਾ ਆਪਾਂ ਇਹਨੂੰ ਨਾ ਇਹਨੂੰ ਮਜੂਸ ਨਹੀਂ ਕਰਨਾ ਇਹਦਾ 500 ਤੋਂ ਵੀ ਘਟ ਗਿਆ ਨਹੀਂ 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 500 ਤੋਂ ਨਹੀਂ ਘਟਿਆ ਇਹ ਸਿਰਫ ਬਾਈ ਚੰਨੀ ਦੱਸੂਗਾ ਵੀ ਇੰਨੇ ਗਾਰਡਨ ਦਾ ਕੀ ਲੈਣਾ ਇਹਦਾ ਮੁੱਲ ਬਾਈ ਚੰਨੀ ਪਾਊਗਾ ਬਾਈ ਚੰਨੀ ਪਾਊਗਾ ਉਹ ਪਿਆਰ ਮੁਹੱਬਤ ਚ ਪਾਊਗਾ ਨਹੀਂ ਬਾਈ ਫੇ
ਬਚੋਲਾ ਬਣ ਕੇ ਮੈਂ ਬਾਈ ਇਹਦਾ ਵਿਆਹ ਕਰਦਾ ਆ ਪਰ ਇਹ ਆ ਵੀ ਗੋਰੀ ਦੇ ਦੋ ਮੁੰਡੇ ਵੀ ਆ ਉਹ ਵੀ ਇਹਨੂੰ ਵਿਆਹਣੇ ਪੈਣੇ ਆ ਉਹਨੇ ਕਿਹਾ ਮੈਂ ਗੱਲ ਹੀ ਕੋਈ ਨੀ ਮੈਂ ਵਿਆਹ ਦੂੰਗਾ ਦੱਸੋ ਇਹ ਉਹ ਬੰਦਾ ਦਾਅਵਾ ਕਰਦਾ ਜਿਹਦਾ ਆਪਣਾ ਨੀ ਹੋ ਰਿਹਾ ਕਹਿੰਦਾ ਮੈਂ ਉਹਦੇ ਵੀ ਦੋ ਵਿਆਹ ਦੂੰਗਾ ਕਮਾਲ ਹੀ ਕਰ ਦਿੱਤੀ ਹੈ ਤੇ ਭਾਈ ਉਹਨੇ ਮੁੰਦਰੀ ਵੀ ਵੱਡੀ ਲੈਣੀ ਆ ਕਹਿੰਦਾ ਮੈਨੂੰ ਮੁੰਦਰੀ ਬਚੋਲ ਪਾਉਣੇ ਦੀ ਚਾਹੀਦੀ ਆ ਨਹੀਂ ਉਹ ਬਾਈ ਦੇ ਦਿਆਂਗੇ ਮੁੰਦਰੀ ਦੀ ਕਿਹੜੀ ਗੱਲ ਆ ਮੁੰਦਰੀ ਸੋਹਣਾ ਸਸਤਾ ਹੀ ਆ ਪਾਕਿਸਤਾਨ ਚ ਐਵੇਂ ਸਵਾ ਢਾਈ ਕੁ ਲੱਖ ਰੁਪਏ ਨੂੰ ਸੋਹਣਾ ਕੰਮ 500 ਚ ਕਰਨ ਡਿਆ ਉਹ ਭਾਜੀ ਗੱਲ ਇਹ ਆ ਵੀ 2.5 ਲੱਖ ਰੁਪਏ ਨੂੰ ਤੋਲਾ ਆ ਬਣਾ ਦੂ ਤੋਲੇ ਦੀ ਮੁੰਦਰੀ ਕਿਹੜਾ ਤੇ ਜੀਰੂ ਮਰਨ ਨਹੀਂ ਲੱਗਾ ਹੈਗਾ ਕਮਾਲ ਆ ਵੀ ਸਪੀਡ ਵੀ ਬੜੀ ਆ ਤੇ ਸਫਾਈ ਵੀ ਬੜੀ ਆ ਕਿੱਦਾਂ ਦੇ ਲਾ ਭਾਜੜ ਲੱਗੀ ਆ ਉਹ ਜੀਰੂ ਰੰਗ ਨਾ ਘਟਾ ਦੀ ਤੂੰ ਮੋਟਾ ਕਰ ਜਾਂਦੇ ਆ ਮੈਨੂੰ ਹਿਸਾਬ ਨਾਲ ਰੰਗ ਮੁੜ ਕੇ ਬਾਲਟੀ ਕਹੂੰਗਾ ਹੋਰ ਇੱਕ ਲੈ ਕੇ ਆਓ ਨਹੀਂ ਹੁੰਦਾ ਬਈ ਨਹੀਂ ਹਾਂ ਨਹੀਂ ਫੇ ਘਰੋਂ ਲਿਆਉਣਾ ਪੈ ਜਾਣਾ ਘਰੋਂ ਲਿਆਉਣਾ ਪੈ ਜਾਣਾ ਇਹਦੀ ਉਹ ਵਿਆਹਾਂ 'ਚ ਜਿੱਦਾਂ ਫਿਰ ਨਾਈ ਕਰਦੇ ਜਦੋਂ ਦੇਖਦੇ ਨਾ ਵੀ ਪਾਣੀ ਦਾ ਡੋਲੂ ਵੱਧ ਥੋੜ੍ਹ ਲਿਆ ਮਤਲਬ ਦੇਖਿਆ ਵੀ ਲੰਗਰ ਪਾਣੀ ਹੁਣ ਘਟਦਾ ਤੇ ਉਹ ਪਾਣੀ ਦਾ ਡੋਲੂ ਲਾ ਦਿੰਦੇ ਸੀਗੇ ਛੋਰੇ ਨੂੰ ਪਤਲਾ ਜਾਂ ਵਿੱਚ ਘੇ ਜ਼ਿਆਦਾ ਪਾ ਲੈਣਾ ਕਹਿਣਾ ਤਰੀ ਇੰਨੀ ਕਰ ਦਿਓ ਅਗਲਾ ਖਾਵੇ ਹੀ ਨਾ ਹੈ ਜਾਂ ਮਿਰਚ ਤੇਜ਼ ਕਰ ਲੈਣੀ ਆ ਇਹ ਬਥੇਰੇ ਪੁਰਾਣੇ ਨਾਈਆਂ ਦੇ ਟ੍ਰਿਕ ਹੁੰਦੇ ਸੀਗੇ ਸਮਾਨ ਪੂਰਾ ਕਰਨ ਲਈ ਨਾ ਲੰਗਰ ਪਾਣੀ ਪੂਰਾ ਕਰਨ ਲਈ ਤਾਂ ਕਰ ਜਾਂਦੇ ਹੁੰਦੇ ਸੀਗੇ ਜੀ ਸ਼ਿਕੰਜਵੀਂ ਬਿੱਲ ਆਖਰ ਆ ਗਈ ਆ ਜੀ ਆਹ ਹੁਣ ਡੋਗਰ ਇਹਨੂੰ ਠੰਡੀ ਕਰ ਰਿਹਾ ਪਰ ਇਹਦੇ ਕੋਲ ਸਬਰ ਨਹੀਂ ਹੋ ਰਿਹਾ ਠੰਡੀ ਹੋਣ ਦਾ ਵੀ ਇੰਤਜ਼ਾਰ ਹੈ ਤਾਂ ਕਰਨਾ ਇਹਦੇ ਲਈ ਔਖਾ ਹੋਇਆ ਥੋੜ੍ਹਾ ਜਿਹਾ ਇਹ ਕਹਿੰਦਾ ਕਿਹੜੀ ਘੜੀ ਵਾ ਗਲਾਸਾਂ 'ਚ ਪਵੇ ਤਾਂ ਢਿੱਡ 'ਚ ਆ ਜਾਵੇ ਕਿਉਂ ਵੀ ਭਾਜੀ ਇੱਦਾਂ ਹੀ ਨਹੀਂ ਇੱਦਾਂ ਹੀ ਗੱਲ ਆ ਜੀ ਹਾਂ ਇਹ ਨਹੀਂ ਬਈ ਹੌਸਲਾ ਕਰਦਾ ਭੋਰਾ ਵੀ ਤੇ ਜੀਰੂ ਉਹ ਲੱਗਾ ਜੀਰੂ ਆਇਆ ਯਾਰ ਪੀ ਲਾ ਸ਼ਿਕੰਜਵੀ ਜਿੱਦਾਂ ਡੋਲੂ ਜੋਡੇ ਸੇਰ ਜੀ ਵੱਡੇ ਸਿਰ ਦੀਆਂ ਮਿਹਰਬਾਨੀਆਂ ਅੱਗੇ ਕਹਿੰਦੇ ਵੱਡੇ ਸਿਰ ਸਰਦਾਰਾਂ ਦੇ ਹੈ ਇਹ ਵੀ ਕਿਤੇ ਪਿਛਲੇ ਜਨਮ ਚ ਸਰਦਾਰ ਹੀ ਤਾਂ ਨੀ ਰਿਹਾ ਸੀ ਆ ਗਿਆ ਜੀਰੂ ਬਈ ਇਹ ਵੱਡੇ ਸਿਰ ਸਰਦਾਰਾਂ ਦੇ ਜੀ ਸੀ ਹਾਂ ਇਹ ਹੁਣ ਮਾਸ਼ਾਅੱਲਾ ਡੋਗਰਾਂ ਦੇ ਹੋ ਗਏ ਆ ਜੀ ਸਾਡੇ ਪਿੰਡ 372 ਦੀ ਧਰਤੀ ਦਾ ਜੀ ਹਾਂ ਇਹ ਜਵਾਨ ਉੱਥੋਂ ਦਾ ਆ ਹਾਂਜੀ ਹਾਂ ਭਾਗ ਲੱਗੇ ਆ 372 ਦੀ ਧਰਤੀ ਨੂੰ ਜੀ ਮਾਸ਼ਾਅੱਲਾ ਐਡੇ ਐਡੇ ਸੋਹਣੇ ਜਵਾਨ ਜੰਮਣ ਡਏ ਉੱਥੇ ਮਾਸ਼ਾਅੱਲਾ ਜੀ ਆਹੀ ਚੀਜ਼ਾਂ ਜੰਮਣ ਡਈਆਂ ਜੀ ਉੱਥੇ ਉਹ ਕੋਈ ਸ਼ੈ ਨਹੀਂ ਮਾੜਾ ਤਾਂ ਨਹੀਂ ਹੈਗਾ ਯਾਰ ਬਹੁਤ ਸੋਹਣਾ ਜਵਾਨ ਹੈ ਸੁਨੱਖਾ ਠੇਕੇਦਾਰ ਨੂੰ ਤਾਂ ਠੇਕੇਦਾਰ ਬਹੁਤ ਸੁਨੱਖਾ ਆ ਹਾਂ ਜੀ ਮਾਸ਼ਾਅੱਲਾ ਜੀ ਸਿੱਖ ਇਹ ਆਪਣੇ ਠੇਕੇਦਾਰ ਵੀ ਲੱਡੂ ਸੁੱਖ ਕੇ ਜੰਮਿਆ ਜੀ ਹਾਂ ਹਾਂ ਬੁੱਲੇ ਕਿਆ ਬਾਤਾਂ ਪੂਰੇ ਚੜਾਵੇ ਚੜਾਏ ਹੋਣੇ ਨਲਕੇ ਦੇ ਖੂਹ ਲਵਾਏ ਹੋਣੇ ਜਿੱਦਣ ਜੰਮਿਆ ਹੋਣਾ ਮੈਂ ਕਿਹਾ ਸੱਤ ਨਲਕੇ ਸੁੱਖੇ ਸੀ ਜੀ ਹਾਂ ਸੁੱਖਾਂ ਹੀ ਨਹੀਂ ਪੂਰੀਆਂ ਹੋਈਆਂ ਹੋਣੀਆਂ ਹਜੇ ਤੇ ਬਾਬਾ ਹੀ ਨਹੀਂ ਲੱਭਿਆ ਸੁੱਖਾਂ ਵਾਲਾ ਪੀਓ ਜੀ ਕੰਜਮੀ ਪੀਓ ਮਾਸ਼ਾਅੱਲਾ ਅੱਛਾ ਅੱਛਾ ਹੁਣ ਤਾਂ ਜੀ ਬਣ ਗਿਆ ਛੱਤਾਂ ਪੈ ਜਾਣੀਆਂ ਸਵੇਰ ਨੂੰ ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕਿਉਂਕਿ ਮੈਂ ਨਹੀਂ ਮਕਾਨ ਪਾਇਆ ਹਾਲੇ ਮੇਰਾ ਵੀ ਚੱਲ ਹੀ ਰਿਹਾ ਕੰਮ ਉਧਰ ਇੰਡੀਆ ਵਿੱਚ ਸਰਦਾਰ ਸਾਹਿਬ ਦੀ ਕਾਲ ਆ ਗਈ ਜੀ ਵਿੱਚ ਚੰਨੀ ਭਾਈ ਜੀ ਸਰਦਾਰ ਚੰਨਜੀਤ ਸਿੰਘ ਉਹ ਵੀ ਮਜ਼ਬੂਤ ਕੰਮ ਇਹ ਵੀ ਮਜ਼ਬੂਤ ਹੀ ਆ ਜੀ ਨੀਆਂ ਬਹੁਤ ਡੂੰਘੀਆਂ ਜੀ ਨੀਆਂ ਬਹੁਤ ਡੂੰਘੀਆਂ ਦੱਸ ਦਿਓ ਨੀਆਂ ਹੀ ਬਹੁਤ ਡੂੰਘੀਆਂ ਵਾ ਜੀ ਨੀਆਂ ਬਹੁਤ ਡੂੰਘੀਆਂ ਰੱਖੀਆਂ ਹਾਂਜੀ ਸ਼ੁਕਰ ਆ ਜੀ ਕਰਮ ਅੱਲਾ ਪਾਕ ਦਾ